दसांगे कोविड-19 दे दोवें टीकियां तो बाद हुण प्रधानमंत्री जस्टिन ट्रूडो ने केड़ा टीका लगवाया ते कैनेडा वासियां नूं भी लगवाउण नूं कहा। ओंटेरियो दे शहर लंडन विच कई हजार घरां दी अज बिजली उड गई सी, दसांगे की सी कारण। 190 किलोमीटर प्रति घंटे की रफ्तार नाल गड्डी चलाउंदा G2 लाइसेंस वाला ड्राइवर काबू, दसांगे पुलिस ने की कीती कार्रवाई। कैनेडा विच कई व्यापारां नूं कोविड-19 दीआं हदायतां ना मन्नण ते मोटे फाइन होए। राजधानी ओटवा दे इक केयर सेंटर जिथे बजुर्ग रहिंदे ने जिनसी शोषण दा मामला आया सामने। दसांगे कैनेडा दे इमीग्रेशन विभाग दे वल्लों शुरू कीते गए TR2PR प्रोग्राम दे बारे ताज़ा अपडेट। सब तो पहला थानू जानकारी देवांगे कि प्रधानमंत्री जस्टिन ट्रूडो दे वल्लों हुण इक होर टीका लगवाया गया है। दरअसल सर्दियां दी शुरुआत दे विच फ्लू शॉट लगवाए जांदे ने, कि इहो टीका जिस दे नाल जदों सर्दियां विच फ्लू हुंदा है यानी कि खंघ जुखाम बुखार तां उस तों पहलां ही बचण दे वास्ते टीके लगवाए जांदे ने, ते कैनेडा वासियां नूं भी इह टीके लगवाउण दे वास्ते प्रधानमंत्री जस्टिन ट्रूडो दे वल्लों उत्साहित कीता गया, क्योंकि कोविड-19 दे करके इस समें हस्पतालां दे उत्ते काफ़ी ज़्यादा बोझ है ते फ्लू दे करके कईयां दी हालत काफ़ी ज़्यादा खराब हो जाती है, उन्हां नूं हस्पताल च रखना पैंदा है, जिस करके प्रधानमंत्री जस्टिन ट्रूडो दे वल्लों कहा गया कि पहलां ही इह टीके लगवा ले जाण, ते उन्हां ने भी अपना टीका लगवा लिया है। हुण तुहानूं जानकारी देवांगे जो ओंटेरियो दे शहर लंडन तों कई हज़ार घरां दी अज बिजली उड जाण दी खबर सामने आई। ओंटेरियो दे लंडन विच इक सड़क हादसा वापरिया जिस विच वाहन बिजली दीआं तारां दे नाल टकरा गया सी, जिस तों बाद कई थावां दे उत्ते शहर विच बिजली उड गई। पॉन्ट्स मिल रोड ते ब्रैडली एवेन्यू दे उत्ते शुक्रवार की दोपहर 1:30 बजे हादसा वापरिया जदों एक ट्रक तारां दे विच फस गया सी, जो कि तस्वीर दे विच भी दिखाई दे रहा है। जिस तों बाद अधिकारियों ने जानकारी दित्ती कि दोपहर नूं 3 बजे तक 8,000 घरां दी बिजली उड गई सी, ते उस तों बाद 2,800 घरां दी बिजली काफ़ी देर तक उड्डी रही, ते शाम तक 500 घर अजिहे सन जिथे बिजली हजे नहीं पहुँची सी, जिथे कि रात के 11 बजे तक बिजली दोबारा तो वापस आने के बारे जानकारी दिती गई है। लंदन हैल्थ साइंसिज सेंटर दे विच भी कई थावां दे उत्ते बिजली उड गई सी, पर उत्थे दोबारा तो बिजली आ गई, तो इस बारे जो जानकारी है वह अधिकारियों ने सांझी की। इस विच ये भी कहा गया है कि इस समय काफ़ी देर सड़क तो बंद करनी पई, तो तारा का भी नुकसान होया, पर किसी व्यक्ति का कोई नुकसान नहीं होया। अगली खबर है कि ओंटेरियो प्रोविंशियल पुलिस ने जानकारी जो सांझी की कि एक ड्राइवर 190 किलोमीटर प्रति घंटे की रफ्तार से गड्डी चलाते हुए काबू किया गया। ओंटेरियो प्रोविंशियल पुलिस ने एक ड्राइवर के उत्ते कई मामले दर्ज किए ने, जिसके कोल G2 लाइसेंस है, तो 190 किलोमीटर प्रति घंटे की रफ्तार के नाल हाईवे 401 से गड्डी चला रहा सी, जिथे कि 100 किलोमीटर प्रति घंटे की रफ्तार है, तो 90 किलोमीटर ज़्यादा रफ्तार दे नाल उस थां दे उत्ते गड्डी चला रहा सी, जिस बारे दस्या गया कि उसने सीट बैल्ट भी नहीं सी पाई हुई, ते नाल ही वह दूजियां गड्डियां दे कोलों जदों लंघ रहा सी तां काफ़ी खतरनाक तरीके दे नाल वह अगे वध रहा सी, दूजियां गड्डियां दे लई खतरा पैदा करदे हुए, जिस दी गड्डी दीआं लाइटां भी ठीक नहीं सन, जिस दे बारे पुलिस ने कहा कि उस दे उत्ते कई मामले दर्ज किए गए ने। इत्थे जिक्रयोग है कि उस दे उत्ते स्टंट ड्राइविंग दे नाल संबंधित कानून नूं लैके मामले दर्ज किए गए ने, जिस दे विच 30 दिन दे वास्ते ड्राइवर दा लाइसेंस रद्द कर दिता जांदा है, ते 2 हफ्तियां दे वास्ते वाहन नूं भी अपने कोल जब्त कर लिया जांदा है। ते इस दे बारे पुलिस ने यह जानकारी सांझी कीती है, ते तस्वीर भी उस गड्डी दी जो कि पुलिस ने टो करके अपने कब्जे दे विच लै लई। हुण जानकारी देवांगे जो व्यापारां नूं मोटे फाइन हो रहे ने जिन्हां वल्लों कोविड-19 दीआं हदायतां दी पालणा नहीं कीती जा रही। कैनेडा की राजधानी ओटवा दे विच कई रेस्टोरेंट ते होर कई व्यापार जिन्हां दे उत्ते कोविड-19 दीआं हदायतां दी पालणा नहीं कीती गई उन्हां नूं फाइन दित्ते गए ने, जिस दे विच हुण तक दस्या गया है कि ओटवा दे 14 अजिहे रेस्टोरेंट ने जिन्हां नूं फाइन दित्ता जा चुक्या अधिकारियों दे वल्लों, जिस दे विच खास तौर दे उत्ते जो कोविड-19 दे टीके लगे होण दा सबूत ग्राहकां दा देखणा है, तां कई रेस्टोरेंट्स वल्लों नहीं देखिया जा रहा सी जिन्हां नूं फाइन दित्ते गए ने, जिस दे विच कई टिम हॉटन्स दीआं लोकेशनस ते नाल ही कई मैकडोनल्ड्स दीआं लोकेशनस भी शामिल ने, जिथे कि स्टारबक्स दी इक लोकेशन भी शामिल है जिस दे बारे जानकारी सांझी कीती गई है।
ਅਤੇ ਨਾਲ ਹੀ ਡੋਸਾ ਐਂਡ ਕਰੀਜ਼ ਗਲੋਸੈਸਟਰ ਸਟਰੀਟ ਦੇ ਉੱਤੇ ਇੱਕ ਰੈਸਟੋਰੈਂਟ ਹੈ ਅਤੇ ਹੋਰ ਵੀ ਕਈ ਰੈਸਟੋਰੈਂਟ ਨੇ ਜਿਨ੍ਹਾਂ ਦੇ ਉੱਤੇ ਗ੍ਰਾਹਕ ਜਦੋਂ ਆ ਰਹੇ ਸਨ ਤਾਂ ਉਹਨਾਂ ਦੇ ਕੋਵਿਡ 19 ਦੇ ਟੀਕੇ ਲੱਗੇ ਹੋਣ ਦਾ ਸਬੂਤ ਨਹੀਂ ਦੇਖਿਆ ਗਿਆ। ਦਰਅਸਲ ਜਿਵੇਂ ਕਿ ਟਿਮ ਹੋਟਲਸ ਅਤੇ ਮੈਕਡੋਨਲਡਸ ਤੋਂ ਡਿਲੀਵਰੀ ਅਤੇ ਪਿਕਅਪ ਜਿਵੇਂ ਕਿ ਕਿਸੇ ਦੇ ਵੱਲੋਂ ਡਰਾਈਵ ਥਰੂ ਕੀਤਾ ਜਾਂਦਾ ਹੈ ਤਾਂ ਉਸ ਸਮੇਂ ਤਾਂ ਕੋਵਿਡ 19 ਦੇ ਟੀਕੇ ਲੱਗੇ ਹੋਣ ਦਾ ਸਬੂਤ ਨਹੀਂ ਦੇਖਿਆ ਜਾਂਦਾ, ਪਰ ਜੇਕਰ ਰੈਸਟੋਰੈਂਟ ਦੇ ਵਿੱਚ ਬੈਠ ਕੇ ਕੋਈ ਗ੍ਰਾਹਕ ਭੋਜਨ ਖਾਂਦਾ ਹੈ ਤਾਂ ਉਹਨਾਂ ਦਾ ਕੋਵਿਡ 19 ਦੇ ਟੀਕੇ ਲੱਗੇ ਹੋਣ ਦਾ ਸਬੂਤ ਦੇਖਿਆ ਜਾਵੇ। ਇਹ ਹਦਾਇਤ ਹੈ ਜਿਸ ਨੂੰ ਜੇਕਰ ਨਹੀਂ ਮੰਨਿਆ ਗਿਆ ਤਾਂ ਉਸ ਦੇ ਵਿੱਚ ਕਾਰਵਾਈ ਦਾ ਸਾਹਮਣਾ ਕਰਨਾ ਪਿਆ ਅਤੇ ਇਸੇ ਨੂੰ ਲੈ ਕੇ ਕਈਆਂ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ ਅਤੇ ਕਈਆਂ ਨੂੰ ਟਿਕਟਸ ਦਿੱਤੀਆਂ ਗਈਆਂ ਨੇ, ਜਿਸ ਦੇ ਬਾਰੇ ਅਧਿਕਾਰੀਆਂ ਨੇ ਜਾਣਕਾਰੀ ਸਾਂਝੀ ਕੀਤੀ। ਅੱਗੇ ਜਾਣਕਾਰੀ ਦੇਵਾਂਗੇ ਕਿ ਅਲਬਰਟਾ ਵਿੱਚ ਇੱਕ ਵਿਧਾਇਕ ਦੇ ਵੱਲੋਂ ਸ਼ਰਾਬ ਦਾ ਸੇਵਨ ਜ਼ਿਆਦਾ ਕੀਤਾ ਜਾਂਦਾ ਸੀ ਜਿਸ ਕਰਕੇ ਉਹਨਾਂ ਨੂੰ ਅਸਤੀਫਾ ਦੇਣਾ ਪਿਆ। ਕੰਮ ਉੱਤੇ ਕਾਫ਼ੀ ਜ਼ਿਆਦਾ ਸ਼ਰਾਬ ਪੀ ਕੇ ਆਉਣ ਦੇ ਇਲਜ਼ਾਮਾਂ ਤੋਂ ਬਾਅਦ ਅਲਬਰਟਾ ਦੇ ਖੇਤੀਬਾੜੀ ਅਤੇ ਜੰਗਲਾਤ ਵਿਭਾਗ ਦੇ ਮੰਤਰੀ ਡੈਵਿਨ ਦ੍ਰਿਸ਼ੇਨ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ, ਜਿਸ ਦੇ ਬਾਰੇ ਡੈਵਿਨ ਦ੍ਰਿਸ਼ੇਨ ਨੇ ਆਪ ਸ਼ੁੱਕਰਵਾਰ ਨੂੰ ਬਿਆਨ ਜਾਰੀ ਕੀਤਾ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਉੱਤੇ ਜੋ ਇਲਜ਼ਾਮ ਲੱਗੇ ਜਿਸ ਤੋਂ ਬਾਅਦ ਉਹ ਆਪਣੇ ਨਿੱਜੀ ਤੌਰ ਦੇ ਉੱਤੇ ਸਿਹਤ ਉੱਤੇ ਕੰਮ ਕਰਨਾ ਚਾਹੁੰਦੇ ਨੇ ਅਤੇ ਉਹ ਪ੍ਰੀਮੀਅਰ ਜੇਸਨ ਕੇਨੀ ਨੂੰ ਕੈਬਨਿਟ ਤੋਂ ਅਸਤੀਫਾ ਦੇਣ ਦੇ ਵਾਸਤੇ ਅਸਤੀਫਾ ਦੇ ਚੁੱਕੇ ਨੇ, ਜਿਸ ਨੂੰ ਕਿ ਪ੍ਰੀਮੀਅਰ ਨੇ ਕਬੂਲ ਵੀ ਲਿਆ। ਪਰ ਉਸ ਤੋਂ ਬਾਅਦ ਪ੍ਰੀਮੀਅਰ ਜੇਸਨ ਕੇਨੀ ਨੇ ਵੀ ਕਿਹਾ ਕਿ ਕੈਬਨਿਟ ਤੋਂ ਬੇਸ਼ੱਕ ਦ੍ਰਿਸ਼ੇਨ ਨੇ ਅਸਤੀਫਾ ਦੇ ਦਿੱਤਾ ਪਰ ਉਹ ਕੌਕਸ ਦੇ ਮੈਂਬਰ ਰਹਿਣਗੇ UCP ਦੇ ਵੱਲੋਂ, ਯਾਨੀ ਕਿ ਉਹ MLA ਹਜੇ ਵੀ ਰਹਿਣਗੇ। ਅੱਗੇ ਜਾਣਕਾਰੀ ਹੈ ਕਿ ਕੈਨੇਡਾ ਦੀ ਰਾਜਧਾਨੀ ਓਟਵਾ ਦੇ ਵਿੱਚ ਹੀ ਬਜ਼ੁਰਗਾਂ ਦੇ ਰਹਿਣ ਵਾਲੇ ਇੱਕ ਕੇਅਰ ਹੋਮ ਦੇ ਵਿੱਚ ਜਿਣਸੀ ਸ਼ੋਸ਼ਣ ਦੇ ਮਾਮਲੇ ਸਾਹਮਣੇ ਆਏ ਨੇ। ਸਿਟੀ ਆਫ ਓਟਵਾ ਦੇ 65 ਸਾਲਾ ਕਾਮੇ ਦੇ ਉੱਤੇ ਜਿਣਸੀ ਸ਼ੋਸ਼ਣ ਦੇ ਮਾਮਲੇ ਦਰਜ ਹੋਏ ਨੇ, ਜੋ ਕਿ ਲੌਂਗ ਟਰਮ ਕੇਅਰ ਹੋਮ ਯਾਨੀ ਕਿ ਜਿੱਥੇ ਬਜ਼ੁਰਗ ਰਹਿੰਦੇ ਨੇ ਉਸ ਥਾਂ ਦੇ ਉੱਤੇ ਕੰਮ ਕਰਦਾ ਸੀ। ਓਟਵਾ ਪੁਲਿਸ ਨੇ ਅਕਤੂਬਰ 26 ਨੂੰ ਇੱਕ ਜਾਂਚ ਸ਼ੁਰੂ ਕੀਤੀ ਜੋ ਉਹਨਾਂ ਨੂੰ ਗੈਰੀ ਜੇ ਆਰਮਸਟਰੋਂਗ ਲੌਂਗ ਟਰਮ ਕੇਅਰ ਹੋਮ ਤੋਂ ਇੱਕ ਸਟਾਫ ਮੈਂਬਰ ਦੇ ਵੱਲੋਂ ਸ਼ਿਕਾਇਤ ਮਿਲੀ ਸੀ, ਜਿਸ ਮੌਕੇ ਜਾਂਚ ਤੋਂ ਬਾਅਦ ਪਤਾ ਲੱਗਿਆ ਕਿ 65 ਸਾਲਾ ਡੈਨਿਸ ਵਿਸਲ ਨਾਮਕ ਵਿਅਕਤੀ ਜੋ ਕਿ ਓਟਵਾ ਦਾ ਹੀ ਰਹਿਣ ਵਾਲਾ ਹੈ, ਉਹ ਭੋਜਨ ਨਾਲ ਸੰਬੰਧਿਤ ਸਰਵਿਸ ਦਿੰਦਾ ਸੀ ਉਸ ਲੌਂਗ ਟਰਮ ਕੇਅਰ ਹੋਮ ਦੇ ਵਿੱਚ ਅਤੇ ਉਹ ਸਿਟੀ ਆਫ ਓਟਵਾ ਦਾ ਕੰਮ ਆਏ। ਸ਼ੁੱਕਰਵਾਰ ਨੂੰ ਇਸ ਦੇ ਬਾਰੇ ਪੁਲਿਸ ਨੇ ਬਿਆਨ ਜਾਰੀ ਕੀਤਾ, ਜਿਸ ਦੇ ਵਿੱਚ ਪੁਲਿਸ ਨੇ ਦੱਸਿਆ ਕਿ ਦੋ ਤਾਂ ਜਿਣਸੀ ਸ਼ੋਸ਼ਣ ਦੇ ਮਾਮਲੇ ਦਰਜ ਕੀਤੇ ਗਏ ਨੇ ਅਤੇ ਦੋ ਮਾਮਲੇ ਇੱਕ ਅਪਾਹਜ ਵਿਅਕਤੀ ਦੇ ਨਾਲ ਜਿਣਸੀ ਸ਼ੋਸ਼ਣ ਕੀਤੇ ਜਾਣ ਦੇ ਸੰਬੰਧੀ ਦਰਜ ਕੀਤੇ ਗਏ ਨੇ। ਪਿਛਲੇ ਹਫ਼ਤੇ ਸਿਟੀ ਸਟਾਫ ਨੇ ਕੌਂਸਲ ਨੂੰ ਇਸ ਦੀ ਜਾਣਕਾਰੀ ਦੇ ਦਿੱਤੀ ਸੀ, ਜਿਸ ਤੋਂ ਬਾਅਦ ਇਸੇ ਉੱਤੇ ਜਾਂਚ ਵੀ ਲਗਾਤਾਰ ਚੱਲ ਰਹੀ ਸੀ ਅਤੇ ਹੁਣ ਇਹ ਮਾਮਲੇ ਦਰਜ ਕੀਤੇ ਗਏ ਨੇ, ਜਿਸ ਦੀ ਕਿ ਸਿਟੀ ਦੇ ਵੱਲੋਂ ਵੀ ਨਿਖੇਧੀ ਕੀਤੀ ਗਈ ਹੈ। ਸ਼ੁੱਕਰਵਾਰ ਯਾਨੀ ਕਿ ਅੱਜ ਹੀ ਇਸ ਦੇ ਬਾਰੇ ਪੂਰੀ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਮਾਮਲੇ ਦਰਜ ਹੋਣ ਤੋਂ ਬਾਅਦ ਹੀ ਉਸ ਕਾਮੇ ਦੀ ਉਮਰ ਅਤੇ ਉਸਦਾ ਨਾਮ ਜਨਤਕ ਕੀਤਾ ਗਿਆ। ਹੁਣ ਤੁਹਾਨੂੰ ਜਾਣਕਾਰੀ ਦੇਵਾਂਗੇ, TR2PR ਜੋ ਇਮੀਗ੍ਰੇਸ਼ਨ ਪ੍ਰੋਗਰਾਮ ਹੈ ਜਿਸ ਦੇ ਵਿੱਚ 90,000 ਜਣਿਆਂ ਨੂੰ ਪੱਕੇ ਕਰਨ ਦੇ ਵਾਸਤੇ ਪ੍ਰੋਗਰਾਮ ਖੋਲ੍ਹਿਆ ਗਿਆ, ਇਸ ਦੇ ਬਾਰੇ ਤਾਜ਼ਾ ਅਪਡੇਟ। ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਨੇ ਜੋ 90,000 ਜਣਿਆਂ ਨੂੰ ਪੱਕੇ ਕਰਨ ਦਾ ਪ੍ਰੋਗਰਾਮ ਲਿਆਂਦਾ, ਉਹ ਪ੍ਰੋਗਰਾਮ ਅੱਜ ਬੰਦ ਹੋ ਰਿਹਾ ਹੈ। November 5, 2021 ਇਸ ਪ੍ਰੋਗਰਾਮ ਦੀ ਆਖਰੀ ਤਰੀਕ ਹੈ। 6 May 2021 ਨੂੰ ਇਹ ਪ੍ਰੋਗਰਾਮ ਲਾਂਚ ਕੀਤਾ ਗਿਆ ਸੀ, ਜਿਸ ਦੇ ਵਿੱਚ ਜੋ ਜਨਰਲ ਸਟ੍ਰੀਮ ਸਨ ਉਸ ਦੇ ਵਿੱਚ ਇੰਟਰਨੈਸ਼ਨਲ ਗ੍ਰੈਜੂਏਟਸ ਦੇ ਲਈ 40,000 ਫਾਈਲਾਂ ਲੱਗਣੀਆਂ ਸਹੀ ਤੇ ਕੁਝ ਹੀ ਦਿਨ ਦੇ ਵਿੱਚ ਉਹਨਾਂ ਦਾ ਕੋਟਾ ਪੂਰਾ ਹੋ ਗਿਆ ਸੀ ਅਤੇ ਕੁਝ ਮਹੀਨੇ ਵਿੱਚ ਜ਼ਰੂਰੀ ਕਾਮੇ ਜਿਨ੍ਹਾਂ ਦੀਆਂ 30,000 ਫਾਈਲਾਂ ਲੱਗਣੀਆਂ ਸਨ ਉਹਨਾਂ ਦਾ ਕੋਟਾ ਪੂਰਾ ਹੋ ਗਿਆ, ਪਰ ਸਿਹਤ ਕਾਮੇ ਜਿਨ੍ਹਾਂ ਦੇ ਵਾਸਤੇ 20,000 ਫਾਈਲਾਂ ਦਾ ਕੋਟਾ ਰੱਖਿਆ ਗਿਆ ਉਹਨਾਂ ਦੇ ਵਿੱਚ ਮਹਿਜ਼ 7,084 ਫਾਈਲਾਂ ਹੀ 5 November 2021 ਦੇ ਦਿਨ ਸ਼ਾਮ ਨੂੰ 6:19 ਤੱਕ ਜਮ੍ਹਾਂ ਹੋਈਆਂ, ਜਿਸ ਦੇ ਬਾਰੇ ਇਮੀਗ੍ਰੇਸ਼ਨ ਵਿਭਾਗ ਨੇ ਅੰਕੜੇ ਸਾਂਝੇ ਕੀਤੇ ਹੋਏ ਨੇ। ਅਤੇ ਨਾਲ ਹੀ ਜਿਹੜੇ ਫ੍ਰੈਂਚ ਬੋਲਣ ਵਾਲੇ ਨੇ ਜਿਵੇਂ ਕਿ ਉਹਨਾਂ ਦੇ ਵਾਸਤੇ ਕੋਈ ਵੀ ਸੀਮਾ ਨਹੀਂ ਸੀ, ਉਸ ਦੇ ਵਿੱਚ ਇਹ ਸੀ ਕਿ ਕਿੰਨੀ ਵੀ ਗਿਣਤੀ ਦੇ ਵਿੱਚ ਫਾਈਲਾਂ ਜਮ੍ਹਾਂ ਕਰਵਾਈਆਂ ਜਾ ਸਕਦੀਆਂ ਸਨ। ਫ੍ਰੈਂਚ ਬੋਲਣ ਵਾਲਿਆਂ ਵਿੱਚ ਜੋ ਸਿਹਤ ਕਾਮੇ ਨੇ ਉਹਨਾਂ ਦੇ ਵਿੱਚ 270 ਫਾਈਲਾਂ ਹੀ ਸ਼ਾਮ ਨੂੰ 6:19 ਤੱਕ 5 November ਤੱਕ ਲੱਗੀਆਂ ਅਤੇ ਫ੍ਰੈਂਚ ਬੋਲਣ ਵਾਲਿਆਂ ਵਿੱਚ ਜ਼ਰੂਰੀ ਕਾਮੇ ਨੇ ਜੋ ਉਹਨਾਂ ਦੇ ਵਿੱਚ 2,028 ਫਾਈਲਾਂ ਹੀ ਲੱਗੀਆਂ ਅਤੇ ਨਾਲ ਹੀ ਇੰਟਰਨੈਸ਼ਨਲ ਗ੍ਰੈਜੂਏਟ ਨੇ ਜੋ ਉਹਨਾਂ ਦੇ ਵਿੱਚ 4,627 ਫਾਈਲਾਂ ਹੀ ਲੱਗੀਆਂ, ਜਿਸ ਦੇ ਵਿੱਚ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਜਿਵੇਂ ਹੀ
5 नवंबर 2021 ਨੂੰ ਇਹ ਪ੍ਰੋਗਰਾਮ ਬੰਦ ਹੁੰਦਾ ਹੈ ਤਾਂ ਉਸ ਤੋਂ ਬਾਅਦ ਕੋਈ ਵੀ ਨਵੀਂ ਅਰਜ਼ੀ ਜਮ੍ਹਾਂ ਨਹੀਂ ਕਰਵਾਈ ਜਾ ਸਕੇਗੀ ਪਰ ਜਿਨ੍ਹਾਂ ਨੇ ਪਹਿਲਾਂ ਆਪਣੀਆਂ ਅਰਜ਼ੀਆਂ ਲਗਾਈਆਂ ਹੋਈਆਂ ਨੇ ਪੀਆਰ ਦੇ ਵਾਸਤੇ ਇਸ ਪ੍ਰੋਗਰਾਮ ਦੇ ਵਿੱਚ ਉਹ ਪੋਰਟਲ ਖੋਲ੍ਹ ਸਕਣਗੇ ਬਾਕੀ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਜਿਵੇਂ ਹੀ ਉਹਨਾਂ ਨੂੰ ਕੋਈ ਜਾਣਕਾਰੀ ਭੇਜੀ ਜਾਂਦੀ ਹੈ ਜਾਂ ਈਮੇਲ ਰਾਹੀਂ ਕੋਈ ਹੋਰ ਜਾਣਕਾਰੀ ਮੰਗੀ ਜਾਂਦੀ ਹੈ ਇਸ ਉੱਤੇ ਧਿਆਨ ਦਿੱਤਾ ਜਾਵੇ ਜਿਸ ਤੋਂ ਬਾਅਦ ਪੀਆਰ ਦੀ ਪ੍ਰਕਿਰਿਆ ਹੈ ਜੋ ਇਸ ਸਮੇਂ ਲਗਾਤਾਰ ਚੱਲ ਰਹੀ ਹੈ ਤੇ ਅੱਗੇ ਵੀ ਚੱਲੇਗੀ ਤੇ ਕਾਫੀ ਗਿਣਤੀ ਦੇ ਵਿੱਚ ਜਿਨ੍ਹਾਂ ਨੇ ਇਸ ਪ੍ਰੋਗਰਾਮ ਵਿੱਚ ਆਪਣੀਆਂ ਫਾਈਲਾਂ ਲਗਾਈਆਂ ਸਨ ਉਹਨਾਂ ਦੀ ਪੀਆਰ ਆ ਵੀ ਚੁੱਕੀ ਹੈ ਤੇ ਕਾਫੀ ਗਿਣਤੀ ਦੇ ਵਿੱਚ ਹਜੇ ਉਡੀਕ ਵੀ ਕਰ ਰਹੇ ਨੇ ਅੱਗੇ ਜਾਣਕਾਰੀ ਇੰਟਰਨੈਸ਼ਨਲ ਸਟੂਡੈਂਟਸ ਦੇ ਵਾਸਤੇ ਜਿਹੜੇ ਕਿ ਆਨਲਾਈਨ ਪੜ੍ਹਾਈ ਕਰ ਰਹੇ ਸੀ ਕੋਵਿਡ-19 ਦੇ ਦੌਰਾਨ ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਨੇ ਜਾਣਕਾਰੀ ਦਿੱਤੀ ਹੈ ਕਿ ਉਹ ਇੰਟਰਨੈਸ਼ਨਲ ਸਟੂਡੈਂਟ ਜੋ ਕਿ ਇਸ ਸਮੇਂ ਵੀ ਹਜੇ ਆਨਲਾਈਨ ਪੜ੍ਹਾਈ ਕਰ ਰਹੇ ਨੇ ਕਿ ਉਹ ਕੈਨੇਡਾ ਦੇ ਵਿੱਚ ਨਹੀਂ ਆ ਸਕੇ ਤਾਂ ਉਹ ਯੋਗਤਾ ਰੱਖਦੇ ਨੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੇ ਵਾਸਤੇ ਇਸ ਦੇ ਵਿੱਚ ਇਹ ਵੀ ਹੈ ਕਿ ਜਿਹੜੇ ਵਿਦਿਆਰਥੀ ਕੈਨੇਡਾ ਦੇ ਵਿੱਚ ਵੀ ਆਨਲਾਈਨ ਪੜ੍ਹਾਈ ਕਰ ਰਹੇ ਨੇ ਉਹਨਾਂ ਦੇ ਵੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੇ ਲਈ ਦਿੱਕਤ ਨਹੀਂ ਆਵੇਗੀ ਅਜਿਹਾ ਇਮੀਗ੍ਰੇਸ਼ਨ ਵਿਭਾਗ ਨੇ ਐਲਾਨ ਕੀਤਾ ਸੀ ਪਰ ਇੱਥੇ ਤੁਹਾਨੂੰ ਯਾਦ ਕਰਵਾ ਦਈਏ ਕਿ ਦਸੰਬਰ 31, 2021 ਤੱਕ ਹੀ ਇਹ ਐਲਾਨ ਲਾਗੂ ਹੈ ਜਿਸ ਦੇ ਵਿੱਚ ਜੋ ਇਹ ਜਾਣਕਾਰੀ ਹੈ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਮੁੜ ਤੋਂ ਸਾਂਝੀ ਵੀ ਕੀਤੀ ਗਈ ਹੈ ਤਾਂ ਕਿ ਇੰਟਰਨੈਸ਼ਨਲ ਸਟੂਡੈਂਟਸ ਨੂੰ ਇਸ ਦੇ ਬਾਰੇ ਮੁੜ ਤੋਂ ਦੱਸਿਆ ਜਾ ਸਕੇ ਜਿਸ ਦੇ ਵਿੱਚ ਯੋਗਤਾ ਇਹ ਹੈ ਕਿ ਜਿਹੜੇ ਇੰਟਰਨੈਸ਼ਨਲ ਸਟੂਡੈਂਟ PGWP ਪ੍ਰੋਗਰਾਮ ਹੈ ਜੋ ਉਸਦੇ ਲਈ ਯੋਗਤਾ ਰੱਖਦੇ ਨੇ ਉਸਦੇ ਵਾਸਤੇ ਜਾਂ ਤਾਂ ਉਹਨਾਂ ਦੇ ਕੋਲ ਪਹਿਲਾਂ ਹੀ ਸਟੱਡੀ ਪਰਮਿਟ ਹੋਣਾ ਜ਼ਰੂਰੀ ਹੈ ਜਾਂ ਫਿਰ ਉਹਨਾਂ ਦੇ ਸਟੱਡੀ ਪਰਮਿਟ ਦਾ ਅਪਰੂਵਲ ਉਹਨਾਂ ਦੇ ਕੋਲ ਆ ਗਿਆ ਹੋਵੇ ਜਾਂ ਫਿਰ ਜਦੋਂ ਉਹਨਾਂ ਨੇ ਆਪਣੀ ਸਟੱਡੀ ਪਰਮਿਟ ਦੇ ਵਾਸਤੇ ਐਪਲੀਕੇਸ਼ਨ ਲਗਾਈ ਅਤੇ ਉਸ ਤੋਂ ਬਾਅਦ ਉਹਨਾਂ ਦਾ ਅਪਰੂਵਲ ਆ ਵੀ ਗਿਆ ਫਿਰ ਬੇਸ਼ੱਕ ਪਹਿਲਾਂ ਉਹਨਾਂ ਨੇ ਆਪਣੀ ਪੜ੍ਹਾਈ ਸ਼ੁਰੂ ਕਰ ਲਈ ਸੀ ਤਾਂ ਵੀ ਉਹ ਯੋਗਤਾ ਰੱਖਦੇ ਨੇ ਕਿ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੇ ਲਈ ਉਹ ਅਪਲਾਈ ਕਰ ਸਕਦੇ ਨੇ ਤੇ ਦਸੰਬਰ 31, 2021 ਤੱਕ ਇਹ ਲਾਗੂ ਹੈ ਸਟੱਡੀ ਪਰਮਿਟ ਦੇ ਬਾਰੇ ਤੇ ਨਾਲ ਹੀ ਹੋਰ ਜਿਹੜੇ ਇੰਟਰਨੈਸ਼ਨਲ ਵਿਦਿਆਰਥੀਆਂ ਦੇ ਵੱਲੋਂ ਸਵਾਲ ਪੁੱਛੇ ਜਾਂਦੇ ਨੇ ਜੋ QR ਕੋਡ ਸਕਰੀਨ ਦੇ ਉੱਤੇ ਆ ਰਿਹਾ ਉਹ ਸਕੈਨ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਕਈ ਸਵਾਲਾਂ ਦੇ ਜਵਾਬ ਕੈਨੇਡਾ ਹਾਈ ਕਮਿਸ਼ਨ ਨੇ ਤੇ ਇਮੀਗ੍ਰੇਸ਼ਨ ਵਿਭਾਗ ਨੇ ਆਪਣੀ ਵੈਬਸਾਈਟ ਦੇ ਉੱਤੇ ਸਾਂਝੇ ਕੀਤੇ ਹੋਏ ਨੇ ਜਿਨ੍ਹਾਂ ਦੇ ਜਵਾਬ ਤੁਸੀਂ ਉੱਥੇ ਦੇਖ ਸਕਦੇ ਹੋ